ਲਓ ਵੀ ਦੋਸਤੋ, ਫਲਿੱਪਕਾਰਟ ਦੀ ਸੁਪਰ ਕੂਲਿੰਗ ਸੇਲ ਨੇ ਕੀਤਾ ਵੱਡਾ ਧਮਾਕਾ। ਇਸ ਦਿਨ ਤੋਂ ਸ਼ੁਰੂ ਹੋਵੇਗੀ ਸੇਲ। ਤੁਹਾਨੂੰ ਏਸੀ ਤੋਂ ਲੈ ਕੇ ਫ੍ਰਿਜ ਤੱਕ ਹਰ ਚੀਜ਼ ਤੇ ਮਿਲੇਗੀ ਸਭ ਤੋਂ ਵੱਡੀ ਛੋਟ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਹਾਡਾ ਚੈਨਲ SR ਅਲਰਟ ਤੁਹਾਡੇ ਲਈ ਲੈ ਕੇ ਆਇਆ ਫਲਿੱਪਕਾਰਟ ਦੀ ਸੇਲ ਦਾ ਵੱਡਾ ਧਮਾਕਾ। ਜੀ ਹਾਂ, ਅੱਜ ਦਾ ਇਹ ਅਪਡੇਟ ਤੁਹਾਡੇ ਲਈ ਬਹੁਤ ਹੀ ਅਹਿਮ ਹੈ, ਜਿਸ ਨੂੰ ਜਾਣ ਕੇ ਤੁਸੀਂ ਬਹੁਤ ਸਾਰੇ ਪੈਸੇ ਬਚਾ ਸਕਦੇ ਹੋ। ਜੀ ਹਾਂ, ਫਲਿੱਪਕਾਰਟ ਆਪਣੇ ਗਾਹਕਾਂ ਲਈ ਇੱਕ ਵਾਰ ਫਿਰ ਨਵੀਂ ਸੇਲ ਲੈ ਕੇ ਆ ਰਿਹਾ ਹੈ। ਫਲਿੱਪਕਾਰਟ ਦੀ ਇਹ ਸੇਲ 6 ਐਡੀਸ਼ਨ ਸੁਪਰ ਕੂਲਿੰਗ ਡੇਜ਼ 2024 ਦੇ ਨਾਂ ਹੇਠ 17 ਅਪ੍ਰੈਲ ਤੋਂ 23 ਅਪ੍ਰੈਲ 2024 ਦਰਮਿਆਨ ਚੱਲੇਗੀ। ਇਸ ਸੇਲ 'ਚ ਗ੍ਰਾਹਕਾਂ ਨੂੰ ਕਾਫੀ ਫਾਇਦਾ ਹੋਣ ਵਾਲਾ ਹੈ। ਪੂਰੇ ਹਫ਼ਤੇ ਤੱਕ ਚੱਲਣ ਵਾਲੀ ਇਸ ਸੇਲ ਵਿੱਚ ਤੁਹਾਨੂੰ 에ਅਰ ਕੰਡੀਸ਼ਨਰ, ਫ੍ਰਿਜ, 에ਅਰ ਕੂਲਰ ਅਤੇ ਪੱਖੇ ਵਰਗੇ ਕੂਲਿੰਗ ਘਰੇਲੂ ਉਪਕਰਨਾਂ ਤੇ ਬੰਪਰ ਛੋਟ ਮਿਲੇਗੀ। ਇੰਨਾ ਹੀ ਨਹੀਂ, ਇਸ ਸੇਲ 'ਚ ਗ੍ਰਾਹਕਾਂ ਨੂੰ ਕਈ ਆਫਰ ਵੀ ਮਿਲਣਗੇ। ਆਓ ਜਾਣਦੇ ਹਾਂ ਇਸ ਸੇਲ 'ਚ ਗ੍ਰਾਹਕਾਂ ਲਈ ਕੀ ਖਾਸ ਹੋਣ ਵਾਲਾ ਹੈ। ਫਲਿੱਪਕਾਰਟ ਦੀ ਸੁਪਰ ਕੂਲਿੰਗ ਡੇਜ਼ 2024 ਸੇਲ 'ਚ ਘਰੇਲੂ ਉਪਕਰਨਾਂ ਤੇ ਵੱਡੀਆਂ ਛੋਟਾਂ ਮਿਲਣਗੀਆਂ। ਇਹ ਸੇਲ 17 ਅਪ੍ਰੈਲ ਤੋਂ 23 ਅਪ੍ਰੈਲ ਤੱਕ ਲਾਈਵ ਹੋਵੇਗੀ। ਜੇਕਰ ਤੁਸੀਂ ਨਵਾਂ ਏਸੀ, ਫ੍ਰਿਜ, 에ਅਰ ਕੂਲਰ ਜਾਂ ਘਰੇਲੂ ਉਪਕਰਨ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇਸ ਸੇਲ ਵਿੱਚ ਤੁਸੀਂ ਬਹੁਤ ਕੁਝ ਬਚਾ ਸਕਦੇ ਹੋ। ਕੰਪਨੀ ਮੁਤਾਬਕ ਇਹ ਸੇਲ ਗ੍ਰਾਹਕਾਂ ਨੂੰ ਗਰਮੀ ਤੋਂ ਰਾਹਤ ਦੇਣ ਲਈ ਆਈ ਹੈ। ਏਸੀ ਅਤੇ 에ਅਰ ਕੂਲਰ ਤੇ ਹੈ ਬੰਪਰ ਡਿਸਕਾਊਂਟ। ਜੀ ਹਾਂ, ਇਸ ਸੇਲ ਦੇ ਵਿੱਚ ਤੁਹਾਨੂੰ 에ਅਰ ਕੂਲਰ ਅਤੇ ਪੱਖਿਆਂ ਤੇ ਭਾਰੀ ਛੋਟ ਮਿਲੇਗੀ। ਇਸ ਸੇਲ ਵਿੱਚ ਛੱਤ ਵਾਲੇ ਪੱਖਿਆਂ ਦੀ ਕੀਮਤ 1299 ਰੁਪਏ ਤੋਂ ਸ਼ੁਰੂ ਹੁੰਦੀ ਹੈ। ਇੱਥੇ ਤੁਹਾਨੂੰ ਵੋਲਟਾਸ, ਕੈਨਸਟਾਰ, ਹੈਵਲਸ, ਕ੍ਰੌਂਪਟਨ ਅਤੇ ਐਟਮਬਰਗ ਬ੍ਰਾਂਡ ਦੇ ਉਤਪਾਦ ਮਿਲਣਗੇ। ਇਸ ਤੋਂ ਇਲਾਵਾ ਇਸ ਸੇਲ 'ਚ ਤੁਹਾਨੂੰ ਫ੍ਰਿਜ ਤੇ ਕਈ ਚੰਗੇ ਆਫਰ ਤੇ ਡਿਸਕਾਊਂਟ ਵੀ ਮਿਲਣਗੇ। ਇਸ ਸੇਲ ਦੇ ਵਿੱਚ ਤੁਸੀਂ ਗੋਦਰੇਜ ਤੋਂ ਲੈ ਕੇ LG ਬ੍ਰਾਂਡ ਤੱਕ ਸਿਰਫ 9990 ਰੁਪਏ ਦੀ ਸ਼ੁਰੂਆਤੀ ਕੀਮਤ ਤੇ ਫ੍ਰਿਜ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਇਸ ਸੇਲ ਦੇ ਵਿੱਚ ਤੁਹਾਨੂੰ 0.8 ਟਨ ਤੋਂ ਲੈ ਕੇ 2 ਟਨ ਤੱਕ ਦੇ 에ਅਰ ਕੰਡੀਸ਼ਨ ਤੇ ਵੀ ਚੰਗੀ ਡੀਲ ਮਿਲੇਗੀ, ਜਿਸ ਦੀ ਸ਼ੁਰੂਆਤੀ ਕੀਮਤ 25000 ਹੋਵੇਗੀ ਤੇ ਇਸ ਵਿੱਚ ਤੁਸੀਂ LG, ਵੋਲਟਾਸ, ਗੋਦਰੇਜ, ਡੈਕਿਨ, ਪੈਨਾਸੋਨਿਕ ਅਤੇ ਬਲੂ ਸਟਾਰ ਬ੍ਰਾਂਡ ਦੇ ਏਸੀ ਖਰੀਦ ਸਕਦੇ ਹੋ। ਗ੍ਰਾਹਕਾਂ ਨੂੰ ਇਸ ਦੇ ਵਿੱਚ ਡੈਬਿਟ ਤੇ ਕ੍ਰੈਡਿਟ ਕਾਰਡ ਤੇ ਵਿਸ਼ੇਸ਼ ਆਫਰ ਵੀ ਮਿਲਣਗੇ। ਤਾਂ ਦੋਸਤੋ, ਤੁਸੀਂ ਵੀ ਇਸ ਫਲਿੱਪਕਾਰਟ ਦੀ ਸੁਪਰ ਕੂਲਿੰਗ ਸੇਲ ਦਾ ਫਾਇਦਾ ਉਠਾਓ ਅਤੇ ਆਪਣੇ ਬਜਟ ਨੂੰ ਹਿੱਲਣ ਤੋਂ ਬਚਾਓ ਤੇ ਕੁਝ ਪੈਸਿਆਂ ਦੀ ਸੇਵਿੰਗ ਕਰੋ। ਤਾਂ ਦੋਸਤੋ, ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ, ਔਰ ਕਿਸ ਨੇ ਇਸ ਸੇਲ ਵਿੱਚ ਕੀ ਖਰੀਦਿਆ ਇਹ ਵੀ ਜ਼ਰੂਰ ਦੱਸਣਾ। ਬਾਕੀ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਅਜਿਹੇ ਹੀ ਹੋਰ ਅਪਡੇਟਸ ਲਈ ਬਣੇ ਰਹੋ ਆਪਣੇ ਚੈਨਲ SR ਅਲਰਟ ਤੇ।